صلی علی محمد و آله. دعای ظهر امام زمان علیہ السلام. بسم اللہ الرحمن الرحیم. اللهم کن لولیک الحجۃ ابن الحسن صلواتک علیہ و علی آبائہ فی هذه الساعۃ و فی کل ساعۃ من ساعۃ اللیل و النهار ولیا و حافظا و قائدا و ناصرا و دلیلا و معینا حتی تسکنہ و ارزقہ طوعاً و تمتعہ فیہا طویلا. یا رب محمد و آل محمد. رب صلی علی محمد و آل محمد. برآمد سرکار امام زمان علیہ السلام بآواز بلند صلوات. نعرہ تکبیر. مجمع کافی ہے, کوشش کرو بآواز بلند آواز نال جواب دو. نعرہ تکبیر, نعرہ رسالت, نعرہ رسالت, نعرہ حیدری. بازو بلند کر کے نعرہ حیدری. برشان سرکار امام حسین علیہ السلام بآواز بلند صلوات پڑھو. ہے اجازت تبرکن حاضری, وقت قلیل ہے. چار سطر تو مجلس پاک دا آغاز کر لگا. حیاتی اپنی سوار چھوڑا, تھوڑا جہا بولے سو میرے نال. حیاتی اپنی سوار چھوڑا تے ذکر علی وچ گزار چھوڑا. بسم اللہ. حیاتی اپنی سوار چھوڑا تے ذکر علی وچ گزار چھوڑا. زوار شاہی یمن دی ملے علی دی جتی تو وار چھوڑا. بسم اللہ. بسم اللہ. میں نوکر. حیاتی اپنی سوار چھوڑا. بسم اللہ. میں نوکر. حیاتی اپنی سوار چھوڑا تے ذکر علی وچ گزار چھوڑا. زوار شاہی یمن دی ملے علی دی جتی تو وار چھوڑا. ہمیں تو ذکر علی خوب مزہ دیتا ہے. ایک شعر قصیدے دا ایک بند طالب دعا. ہمیں تو ذکر علی خوب مزہ دیتا ہے اور ماں کا کردار یہ ذکر بتا دیتا ہے. ہمیں تو ذکر علی خوب مزہ دیتا ہے اور ماں کا کردار یہ ذکر بتا دیتا ہے. چہرے کچھ کھلتے ہیں, کچھ تو اتر جاتے ہیں. ذکر حیدر ہمیں نسلوں کا بتا دیتا ہے. حیدری. ذکر حیدر ہمیں نسلوں کا بتا دیتے ہیں. بس اپنے بزرگوں کی قلم دا لکھو ایک قصیدہ, اس کے بعد تبرکن ذکر مسائل. جنہ دلے انسال کربلا مو اللہ دی زواری کروں بابا سے بلند صلوات پڑھ. اللہم صلی اللہ. راہ حق کا بہت ہے کٹھن راستہ. راہ حق کا بہت ہے کٹھن راستہ. راہ حق کا بہت ہے کٹھن راستہ. راستے کے لیے رہنما چاہیے. خلد کے راستوں کو جو جانتا. خلد کے راستوں کو جو جانتا. اس ولی کا ہمیں آسرا چاہیے. بسم اللہ. یا علی علیہ الصلوۃ والسلام. شیر دی توجہ کرنی ہے. قبر کیا ہے اکیلا سگر ہے وہاں. معرفت کے سوا کوئی سپنا نہیں. قبر کیا ہے اکیلا سگر ہے وہاں. معرفت کے سوا کوئی سپنا نہیں. وہ بہت ہی اندھیری جگہ ہے جہاں کوئی یاور نہیں, کوئی اپنا نہیں. تم سے ملنے لحد میں علی آئیں گے. ہم سے ملنے لحد میں علی آئیں گے. بولو تنہائی میں اور کیا چاہیے. ایک جنگ علی بادشاہ دے مدے مقابل دی تلوار ترٹ گئی. تلوار ترٹن دی دیر ہی بسم اللہ ایک امینہ خوش آمد تے لے آیا. آدھا یا علی میں سنے تسا کائنات دے بہت بڑے بہادر ہو. علی فرمیندن کوئی شک نہیں. آدھا یا علی میں بھی سنے
ਤੁਸੀਂ ਕਾਇਨਾਤ ਦੇ ਬਹੁਤ ਬੜੇ ਸਖੀ ਹੋ। ਅਲੀ ਬਾਦਸ਼ਾਹ ਫਰਮਾਉਂਦੇ ਨੇ ਕੋਈ ਸ਼ੱਕ ਨਹੀਂ, ਮੰਗ ਕਿਆ ਮੰਗਦਾ ਹੈ। ਅਦੇ ਯਾ ਅਲੀ ਆਪਣੀ ਇਹ ਤਲਵਾਰ ਮੇ ਕੋ ਡੇ ਛੋੜੋ। ਬਿਲਾ ਤਸ਼ਵੀ ਅਲੀ ਬਾਦਸ਼ਾਹ ਤਲਵਾਰ ਰੱਖੀ, ਹੈਰਾਨ ਹੋ ਗਿਆ। ਅਦੇ ਯਾ ਅਲੀ ਮੈਂ ਤੁਹਾਡਾ ਦੁਸ਼ਮਣ ਹਾਂ, ਮੈਂ ਤਲਵਾਰ ਮੰਗੀ ਹੈ, ਤੁਸੀਂ ਮੇਰੇ ਕੋ ਤਲਵਾਰ ਡੇ ਛੋੜੀ ਹੈ। ਅਲੀ ਬਾਦਸ਼ਾਹ ਫਰਮਾਉਂਦੇ ਨੇ ਪਹਿਲੇ ਦੁਸ਼ਮਣ ਆਵੇ, ਹੁਣ ਤੂੰ ਮੇਰਾ ਸਵਾਲ ਹੀ ਹੈ। ਹੁਣ ਤੂੰ ਮੇਰਾ ਸਵਾਲ ਹੀ ਹੈ। ਤਲਵਾਰ ਚਾਹਣ ਲੱਗਾ, ਤਲਵਾਰ ਚਾਹ ਨਹੀਂ ਸਕਿਆ। ਆਦੇ ਯਾ ਅਲੀ ਅਰਬ ਮੇਰੇ ਕਿਸੇ ਵੀ ਮਸ਼ਹੂਰ ਹਨ ਬਹਾਦਰੀ ਦੇ, ਮਗਰ ਮੈਂ ਤੁਹਾਡੀ ਤਲਵਾਰ ਨਹੀਂ ਚਾਹ ਸਕਦਾ। ਤਲਵਾਰ ਦੀ ਫਜ਼ੀਲਤ ਸ਼ੇਰ 'ਚ ਪੜ੍ਹਨ ਲੱਗਾ। ਸਾਤ ਨਸਲੋਂ ਮੈਂ ਪਹਿਲੇ ਹੈ ਯੇ ਚਾਕਤੀ, ਇਨ ਮੇ ਮੋਮਿਨ ਤੋ ਕੋਈ ਨਹੀਂ ਆ ਰਹਾ। ਬਿਸਮਿਲ੍ਲਾ। ਸਾਤ ਨਸਲੋਂ ਮੈਂ ਪਹਿਲੇ ਹੈ ਯੇ ਜਾਗਤੀ, ਇਨ ਮੇ ਮੋਮਿਨ ਤੋ ਕੋਈ ਨਹੀਂ ਆ ਰਹਾ। ਹੋ ਯਕੀਨ ਮੈਂ ਕੋਈ ਵੀ ਮੋਮਿਨ ਨਹੀਂ, ਉਸ ਮੁਨਾਫਿਕ ਕਾ ਯੇ ਕਾਟਤੀ ਹੈ ਗਲਾ, ਯੇ ਜ਼ੁਲਫ਼ਕਾਰ ਹੈ ਥਾਮਨੇ ਕੇ ਲੀਏ, ਯੇ ਜ਼ੁਲਫ਼ਕਾਰ ਹੈ ਥਾਮਨੇ ਕੇ ਲੀਏ, ਹੱਥ ਵੀ ਦਸਤ ਸ਼ੇਰੇ ਖੁਦਾ ਚਾਹੀਏ। ਜ਼ੈਨਬ ਕੋ ਨਹੀਂ ਹੈ ਕੈਦ ਕਾ ਗਮ, ਅਰਮਾਨ ਦੇ ਇਸੇ ਗੱਲ ਦਾ ਹੈ, ਜਿਹਨਾਂ ਮੁਸੱਲਿਆਂ 'ਤੇ ਮਰਨਾ ਹੈ ਉਹ ਬਾਜ਼ਾਰਾਂ 'ਚ ਰੁਲ ਕੇ ਮਰ ਗਈਆਂ। ਬਿਸਮਿਲ੍ਲਾ। ਜ਼ੈਨਬ ਕੋ ਨਹੀਂ ਹੈ ਕੈਦ ਕਾ ਗਮ, ਬਸ ਇੱਕ ਬਾਤ ਰੁਲਾਤੀ ਹੈ। ਕਿਹੜੀ ਗੱਲ? ਜ਼ੈਨਬ ਕੋ ਨਹੀਂ ਹੈ ਕੈਦ ਕਾ ਗਮ, ਬਸ ਇੱਕ ਬਾਤ ਰੁਲਾਤੀ ਹੈ, ਸ਼ਬੀਰ ਕਾ ਲਾਸ਼ਾ ਧੂਪ ਮੇ ਹੈ ਔਰ ਜ਼ੈਨਬ ਖੁੱਲ੍ਹੇ ਸਰ ਸ਼ਾਮ ਜਾਤੀ ਹੈ। ਬਗਦਾਦ ਦੀ ਵਸਦੀ ਮੋਮਨਾ, ਜਿਹਦਾ ਜਵਾਨ ਪੁੱਤਰ ਲਮਾ ਫਰਮਿੰਦੇ ਨੇ 28 ਜ਼ਿਲ ਹਜ ਕੋ ਮਰ ਗਿਆ। ਮਾਂ ਹਈ ਪੁੱਤਰ ਦੀ ਲਾਸ਼ ਦੇ ਕੋਲ ਬਹਿ ਕੇ ਰੁਨੀ, ਪੁੱਤਰ ਦਫਨ ਹੋ ਗਿਆ, ਕਬਰਸਤਾਨ ਬਹਿ ਕੇ ਰੋਂਦੀ ਰਹੀ। ਦੂਰੀਆਂ ਤੋਂ ਬਾਅਦ ਪੁੱਤਰ ਦੀ ਕਬਰ ਦੇ ਕੋਲ ਬੈਠੇ ਮੁਹਰਮ ਦਾ ਚੰਦ ਡਿੱਠਾ ਸੀ। ਬਿਸਮਿਲ੍ਲਾ। ਮੁਹਰਮ ਦਾ ਚੰਦ ਦੇਖ ਕੇ ਵੱਲ ਪੁੱਤਰ ਦੀ ਕਬਰ ਦੇ ਪਾਸੇ ਦੇਖਿਆ, ਦੀਏ ਹੁਣ ਤੇਰੇ ਰੋਣ ਦੇ ਦੀ ਖਤਮ, ਹੁਣ ਮੈਂ ਉਹ ਰੋਸਾਂ ਜਿਹਦੀ ਲਾਸ਼ 'ਤੇ ਸਕੀਆਂ ਭੇੜੀ ਨਹੀਂ ਰੋ ਸਕੀਆਂ। ਬਿਸਮਿਲ੍ਲਾ। ਆਈ ਘਰ ਉਲਮਾ ਫਰਮਾਉਂਦੇ ਨੇ ਆਯਾਮ ਆਜ਼ਾਦ ਇੰਤਜ਼ਾਮਾਤ 'ਚ ਮਸਰੂਫ ਹੋ ਗਈ। ਵਕਤ ਗੁਜ਼ਰਦਾ ਰਿਹਾ ਦੁਨਿਆਵੀ ਹਵਾਲੇ ਦੇ ਨਾਲ। ਜਿਸ ਵਕਤ ਆਯਾਮ ਆਜ਼ਾਦ ਖਤਮ ਹੋਏ, ਮਾਂ ਹਈ ਪੁੱਤਰ ਦੀ ਯਾਦ ਦੁਬਾਰਾ ਤਾਜ਼ਾ ਥਈ, ਸੋਚਿਆ ਇਸ ਕਬਰਸਤਾਨ ਵੰਜਾਂ, ਅੱਲਾ ਨਾ ਕਰੇ ਕਿਸੇ ਮਾਂ ਦਾ ਜਵਾਨ ਜਾਂ ਛੋਟਾ ਪੁੱਤਰ ਮਰ ਵੰਜੇ ਤਾਂ ਮਾਂ ਪੂਰੀ ਜ਼ਿੰਦਗੀ ਪੁੱਤਰ ਦੀ ਕਬਰ ਨਹੀਂ ਭੁੱਲਦੀ। ਇਹ ਮੋਮਨਾ ਉਲਮਾ ਫਰਮਾਉਂਦੇ ਨੇ ਕਬਰਸਤਾਨ ਦਾਖਿਲ ਹੋਈਏ, ਇਹਦੀ ਨਿਗਾਹ ਪਈਏ ਇੱਕ ਪਰਦਾਦਾਰ ਇਹਦੇ ਪੁੱਤਰ ਦੀ ਕਬਰ ਦੇ ਕੋਲ ਬਹਿ ਕੇ ਰੋਂਦੀ ਬੈਠੀ ਹੈ। ਸੋਚਿਆ ਭੁੱਲ ਗਏ ਹੋ ਸਨ, ਜਲਦੀ ਨਾਲ ਕਰੀਬ ਆ ਕੇ ਆਦੀ ਹੈ, ਪਰਦਾਦਾਰ ਇਹ ਮਸਤੂਰ ਤੁਸੀਂ ਭੁੱਲ ਗਏ ਹੋ, ਇਹ ਤੁਹਾਡੇ ਪੁੱਤਰ ਦੀ ਕਬਰ ਨਹੀਂ, ਇਹ ਮੇਰੇ ਪੁੱਤਰ ਦੀ ਕਬਰ। ਇੱਜ਼ਤ ਆਲਿਓ, ਜਿਹੜੇ ਵੇਲੇ ਲਫ਼ਜ਼ ਆਇਆ ਨਾ ਤੁਸੀਂ ਭੁੱਲ ਗਏ ਹੋ, ਜ਼ਖਮੀ ਰਸੂਲ ਦੀ ਚਿਹਰੇ ਤੋਂ ਨਕਾਬ ਹਟਾ ਕੇ ਫਰਮਾਇਆ, ਮੈਂ ਕੁਛ ਸੁਣਾਣ ਮੈਂ ਰਸੂਲ ਦੀ ਜ਼ਖਮੀ ਪਾਸੇ ਵਾਲੀ ਧੀਆਂ, ਮੈਂ ਤੇ ਮੇਰਾ ਹੁਸੈਨ ਕਹਿੰਦਾ ਉਧਾਰ ਨਹੀਂ ਰੱਖੇਂਦੇ, ਤੂੰ ਆਯਾਮੇ ਅਜ਼ਾਇ 'ਚ ਮੇਰੇ ਪੁੱਤਰ ਗੁਰੋਂ ਦੀ ਰਹੀਏ, ਮੈਂ ਤੇਰੇ ਪੁੱਤਰ ਗੁਰੋਂ ਵੜਈਆਂ। ਅੱਲਾਹੁਮਾ ਸੁਣਿਆ।